नमस्कार, मैं हूं आपके साथ मुकेश राजपूत और आज खास पेशकश फौजा दी ग्रेट लेकर हम आपके समक्ष हाजिर हुए हैं। और ये हमारी खुशनसीबी है कि ई टीवी पर आज हमारे से फौजा सिंह है। बहुत बहुत स्वागत है आपका ई टीवी पर। हाँ जी, धन्यवाद दादा। फौजा सिंह जी, हाँ जी, आपकी जो जन्मस्थली है आज वहाँ पर आप खड़े हैं, यहाँ पर आपने जन्म लिया था। हाँ हाँ। 1 अप्रैल 1911। हाँ हाँ। और 104 साल आपने पूरे कर लिए। हाँ। 104 साल का जो ये सफर है, इसमें बहुत नाम कमाया और अब तो आप ब्रिटिश के नागरिक हैं। हाँ। बल्ले बल्ले कर दी। हाँ। ये पूरा तजुर्बा तुसी सानू दसो। एक बात है, जब पंजाबी चेते आउंदा, जब किते दौड़दा किते जाना, जितनी मर्जी कोई मेरे नाल उत्साह करे पैसा करे, हमारा पंजाबी आउंदा चेता। दो तीन गल्लां है, खुदा का मैं पढ़िया नहीं, एक तो मैनू चैरिटी वास्ते मैं सारे काम किए जो चढ़िया मेरा सब कुछ, जो एक तो मैनू मालूम आ, मैनू चैरिटी इत्थे ते लै गई, चैरिटी लै गई इत्थे ताईं, बड़ा बड़ा गरीबां नू वो देन लैन। एक कुदरत ना, मैं इत्थों दौड़दा नहीं सी, दौड़न गया नहीं सी, मेरे ते एक सट लगी। अच्छा। बहुत भारी, मेरी किताब लिखी उत्ते लिखी हुई आ। हाँ। चोट लगी आपको? हाँ, चोट लगी। आ भी लड़का कनेडा सी, बड़ा ब्लैक सी, गबला लड़का सी, इत्थे काम करता। हाँ। वो ढाबा साडे सड़क के कंढे आ, एक्सीडेंट होके मर गया सी उत्ते। अच्छा। वो तो मैं कल्ले सीगे, बड़ा लैना, मैं फेल हो गया, सुलाई हो गया, कुछ ना उड़े। हाँ। बाहरों आईया लड़कियां लड़के। हाँ। दाग दे गए, खत्म हो गया मैं। अच्छा। मैंने कुछ ना दस, नेरा आ गया मेरे अखियां मोड़े। हाँ हाँ। फिर हूँ कितना चेर बाहरले बंदे रहन, कनेडा अमरीका तो सौ पहले अगर डॉक्टर ने दसता यदि मौत हो गई हो जानी है। हाँ। फिर जल्द लोगों ने दसिया खत्म हो चलिया, वो मैनू इतों लै गए। हाँ। ब्लैच। हाँ, 1990। हाँ, मैनू ये नहीं चेता, मुंडे बाज मारे वो मैंने। कितने मतलब तुसी उस वक्त किन्ने साल दे सी जब तुसी अपना पिंड छड्या? ए तुसी हिसाब लाओ, मैनू मैं मोटा जा पता पढ़िया आ। हाँ। मतलब 20 साल हो गए तुहानू? हाँ, 20 साल हो गया, हिसाब लाओ गए। हाँ हाँ। वो लै गया मैनू, कहिंदे असीं नहीं रहण देना तैनू इत्थे। क्यों? मतलब तुहाडा मन सुलाई हो गया, खदाई हो गया, मतलब तुहाडा मन जिहड़ा उदास हो गया। उदास हो गया। हाँ हाँ। छोटा बाहर गया, छोटा आवे ना, ते फिर उत्थों भी मेरा दिल ना लगा, जाते रहे पैसे लग गया मेरे। पहले सब तो पहले तुसी कित्थे गए? बिलायत गए। बिलायत उत्थे। हाँ। मैं सिलाई और इटा इट दे मगर ना उखड़ ना जाए मारना। हाँ। मैं जाते रहे, मेरे पैसे लग गए। हाँ। साल बाद मैं क्या मर जाना, मैं नहीं इत्थे रहना, बिल्कुल नहीं इत्थे रहना। अच्छा, आपका दिल नहीं लगा? दिल नहीं लगा। हाँ। क्यों? इत्थे नहीं लगा, सिलाइया मंग बैठे रहना। हाँ। ना नहाना ना धोना, वो लड़की सी उधरली जमीन। हाँ। आपकी लड़की? नहीं नहीं, आपकी नो, आपकी तो लड़की थी, वो वहाँ की जन्मी हुई। हाँ। अच्छा, विलायत की? विलायत की। फिर एक लड़की साड़ी अमेरिका, एक कनेडा, एक बड़ी दे लड़की लड़का वाले कोई कितने कोई कितने, वो मर गई सी सारे तो बड़ी। हाँ। दो बच्चे रौले तो पहला दे। हाँ। एक रिटायर हुई है उत्त, वो आई लड़कियाँ दो। एक मेरा भांजा अमरीका तो आया, वो आया उन्हें देखा मेरी हालत। हाँ। इन्हें बचना, मतलब उदास हो गया पूरा। फिर भी आन के दूजी यार। हाँ हाँ। मैं ये उदा ना लेने में तो अजे भी गल नहीं होती। हाँ। फेज जो चेंज हुआ ना, आप उस उदासी से बाहर निकले। हाँ। और आपने ऐसा नाम कमाया कि अब आप ब्रिटिश नागरिक हैं, आपने जो दौड़ लगाई फिर पूरी दुनिया में नाम मैं दसिए। फिर लड़कियाँ हाँ कहने तेनू ने इतने रहन देना। मैं उन्होंने कहा, मैं क्या भी मैं इतने मर जाना, मैंने इतने फूक जाओ, मैं उत्थे नहीं जाना। अच्छा। वो कहने बिल्कुल नहीं, भाणजा भी कहता उन्होंने, भैन जी मामे नाल लै जाओ, कुदरती मोहब्बत होंगे कि ना कहना नाल लै जाओ, इतने नहीं बचना, खत्म हो गया। तो वो हटिया ना दो कनेडे वाली भी उतों दिन मैं नाल लै गई, तेरी बेइज्जती होनी, इन्हू कि ना कहना तू रख साढ़े रह गए ना। वो रो पिया, वो कहना भैन मैं की करा, घर च कहना एक मर गया, एक घर तबाह करता, जल्द जनानी नाराज हो गए तो। हाँ। वो कहनी अच्छा भैन जाओ तुसी, रह पिया मैं रह पिया। कुदरती मेरी किस्मत सी एक बठिंडे के जिले का ही ढिलों। अच्छा। वो मैं कहना की हूँ हूँ करदा, कितों मेरा जाग लगा, कैंसर की चैरिटी करिए। अच्छा। कैंसर का इलाज के लिए काम करें। हाँ। दान पुण्य करें। कैंसर का इलाज कर दे, मेडिसिन होंगी
ਇੱਕ ਗੋਰੇ ਦੀ ਗੋਰੀ ਮਰ ਗਈ ਕੈਂਸਰ ਹੋ ਕੇ, ਉਹਨੂੰ ਘਰ ਵੀ ਕੈਂਸਰ ਵਾਲਿਆਂ ਨੂੰ ਦਿੱਤਾ ਆ। ਅੱਛਾ, ਇਹ ਕੈਂਸਰ ਦੀ ਚਾਰਟੀਕਲ ਟ੍ਰੇਨ ਕਰੀਏ ਸੀਗੀ 20 ਕਿਲੋਮੀਟਰ ਦੌੜ। ਨਹੀਂ, ਉਹ ਜਿਹੜੀ ਤੁਸੀਂ ਦੌੜ ਕੀਤੀ ਪਹਿਲੀ, ਉਹ ਕੈਂਸਰ ਲਈ ਕੀਤੀ? ਕੈਂਸਰ ਲਈ ਕੀਤੀ। ਅੱਛਾ, ਫਿਰ ਮੇਰੇ ਦਿਲ 'ਚ ਆ ਗਈ ਵੀ 20 ਮੀਲ ਤਾਂ ਕਰ ਰਹੀ ਆ, ਰਹਿ ਗਏ 6 ਮੀਲ, 26 ਮੀਲ ਬੜੇ 40 ਕਿਲੋਮੀਟਰ। ਮੈਂ ਪੇਪਰ ਲਵਾਂ ਉਹਨਾਂ ਤੋਂ ਪੈਸੇ ਦੇ ਕੇ 26 ਮੀਲ ਵਾਲੇ, ਉਹਨੂੰ ਮੇਰੀ ਬਾਕ ਵੀ ਨਹੀਂ ਸੀ, ਉਹ ਦਿੰਦੇ 5 ਮਹੀਨੇ ਅੱਗੇ ਪੇਪਰ ਪੈਸੇ ਲੈ ਕੇ ਵੀ ਟ੍ਰੇਨਿੰਗ 5 ਮਹੀਨੇ ਕਰ ਲੈਣ, ਰਹਿ ਗਏ 3 ਮਹੀਨੇ, ਉਹ ਮੈਨੂੰ ਪੇਪਰ ਨਾ ਦੇਣ। ਜ਼ੋਰ ਲਾਇਆ ਮੈਂ, ਸਿਫਾਰਿਸ਼ਾਂ ਪਾਈਆਂ ਪੇਪਰ। ਕਿਸ ਚੀਜ਼ ਦੇ ਪੇਪਰ ਥੇ? ਉਹ ਜਿਹੜੇ ਮੈਰਥਨ ਦੇ ਵਿੱਚ ਦਾਖਲਾ ਦੇਈਦਾ 5 ਮਹੀਨੇ ਪਹਿਲਾਂ, ਉਹ ਪੈਸੇ ਲੈ ਕੇ ਪੇਪਰ ਦਿੰਦੇ ਆ। ਹਰਿਆਣਾ ਉਹ ਲਿਖ ਕੇ ਭੇਜ ਦਿੱਤਾ, ਚਿੱਠੀ ਲਿਖ ਕੇ ਭੇਜਤੀ, 1350 ਪਾਉਂਡ ਲੈਣਾ। ਅੱਛਾ, 10 ਕਸ ਕਰਦੇ ਪੇਪਰ ਭੇਜ ਦਿੰਦੇ, 1350 ਪਾਉਂਡ ਲੈਣਾ 10 ਕਸ। ਦੇਖੋ ਮੈਂ ਬਚਣਾ ਸੀਗਾ ਪੰਜਾਬ, ਜੇ ਸਾਡੇ ਪੰਜਾਬ 'ਚ ਹੁੰਦੇ ਕਿਉਂ ਦੁਨੀਆ ਬਾਹਰ ਨਿਕਲਦੀ, ਪੈਸੇ ਵੱਲੇ ਨਿਕਲਦੀ। ਮੈਂ ਤਾਂ ਮਹਾਰਾਜਨ ਮੈਨੂੰ ਬਚਾਇਆ, 1350 ਪਾਉਂਡ ਦੇਵਾਂ, 42 ਕਿਲੋ ਮੌਤ ਕਰਾਂ ਬੁੱਢੇ ਬਾਰੇ। ਦੇਖੋ ਮਤਲਬ 1350 ਪਾਉਂਡ ਵੀ ਦੇਣੇ, 42 ਕਿਲੋਮੀਟਰ ਦੌੜਨਾ, ਦੇਖੋ ਮਹਾਰਾਜ ਦੀ ਮਰਜ਼ੀ। ਪਹਿਲੀ ਜੋ ਦੌੜ ਸੀ, ਹਾਂਜੀ, ਜਿਸ ਮੈਂ 1350 ਲੈ ਲਈ ਥੇ, ਹਾਂ, ਡਾਲਰ ਔਰ 26 ਕਿਲੋਮੀਟਰ ਦੌੜਨਾ, 26 ਕਿਲੋਮੀਟਰ ਤੋ ਉਹਦਾ ਨਹੀਂ ਨਹੀਂ 42 ਕਿਲੋਮੀਟਰ 42 ਕਿਲੋਮੀਟਰ 26 ਮੀਲ 26 ਮੀਲ ਤੋ ਉਸਕਾ ਰਿਜ਼ਲਟ ਕਿਆ ਰਹਾ ਥਾ? ਬਹੁਤ ਵਧੀਆ ਰਿਜ਼ਲਟ ਆਇਆ। ਅੱਛਾ, ਫਿਰ ਕੀ ਫਾਇਦਾ ਹੋਇਆ ਸਾਨੂੰ, ਚੈਰਿਟੀ ਤੁਸੀਂ ਕਰ ਪਾਏ? ਇਸ ਚੈਰਿਟੀ ਹਰ ਖਰੇ ਕਿਰਪਾ ਬਿਮਾਰ ਦੇ ਲਾਉਂਦੀ ਆ, ਜਾਂ ਉਹ ਮੁਲਕ ਚੈਰਿਟੀ ਨੂੰ ਬਹੁਤ ਅੱਛੇ ਥਾਂ ਲਾਉਂਦੇ ਆ। ਅੱਛਾ, ਮਤਲਬ ਉਹ ਜਿਹੜਾ ਪੈਸਾ ਸੀਗਾ ਉਹ ਉਸਮੇ ਪਾਰਟਿਸਿਪੇਟ ਕਰਨੇ ਕੇ ਲਈ ਥਾ? ਨਹੀਂ, ਜਿਹੜਾ ਮੈਂ 1350 ਪਾਉਂਡ ਦਿੱਤਾ ਉਹਨਾਂ ਨੂੰ, ਹਾਂ, ਉਹ ਇਕੱਠਾ ਕਰਕੇ ਉਹ ਵੀ ਚੈਰਿਟੀ ਦੇ ਲਾਉਂਦੇ ਆ। ਔਰ ਜੋ ਜੀਤ ਜਿੰਨੀਆਂ ਮੈਰਥਨਾਂ ਹੁੰਦੀਆਂ ਨਾ, ਜਿਹੜੇ ਜੋਬ ਕਰਦੇ ਆ ਉਹ ਵੀ ਮੁਫ਼ਤ ਹੁੰਦੇ ਚੈਰਿਟੀ ਬਦਲੇ, ਜਿੰਨਾ ਪੈਸਾ ਇਕੱਠਾ ਕਰਕੇ ਉਹ ਵੀ ਚੈਰਿਟੀ ਲਾ। ਤੁਸੀਂ ਜਿੱਤੇ ਉਸ ਰੇਸ ਵਿੱਚ? ਜਿੱਤੇ, ਜਿੱਤਣ ਹਾਰਨਾ ਨਹੀਂ ਉੱਥੇ ਕੋਈ, ਉਹ ਚੈਰਿਟੀ ਵਾਸਤੇ, ਚੈਰਿਟੀ ਵਾਸਤੇ। ਮੈਂ 65 ਦੇ ਉੱਪਰ ਦੌੜਦਾ ਸੀ, 13 ਮੀਲ ਤਾਂ ਕਿਸੇ ਨੂੰ ਗੋਰੇ ਨੂੰ ਵੀ ਨਹੀਂ ਲੱਗਿਆ, ਉਹ ਤਾਂ ਮੈਂ ਕਿਹਾ ਅੱਛਾ 13 ਮੀਲ ਤੋਂ ਗਾਂਹ ਟੱਪਦੇ ਸੀ ਮੈਂ, 65 ਦੇ ਉੱਪਰ ਵੱਧ ਨਹੀਂ ਸੀ। ਇੱਕ ਸੀਗੀ ਅਖੀਰ ਮਗਰੋਂ, ਇੱਕ ਸੀ ਉਹ ਓਪਨ ਦੌੜ ਸੀ। ਮਤਲਬ ਗੋਰੇ ਸਾਡੇ ਨਾਲ ਸਟਰੋਂਗ ਹੈਗੇ, ਤੁਹਾਡੇ ਸਾਹਮਣੇ ਬਹੁਤ ਤਕੜੇ ਆ। ਕੰਪਨੀ ਆਇਆ ਮੇਰਾ ਬਹੁਤ ਕੰਮ ਕੀਤਾ, ਪਹਿਲਾਂ ਮੈਨੂੰ ਕੰਪਨੀ ਨੂੰ ਚੈੱਕ ਕੀਤਾ ਖੜਿਆ ਐਡੀਡਾਸ ਨੇ, ਮੈਨੂੰ ਇੱਕ ਦਫ਼ਤਰ ਬਣਾਇਆ ਉਹਨੇ, ਐਡੀਡਾਸ ਨੇ ਆਪਕੋ ਬ੍ਰਾਂਡ ਅੰਬੈਸਡਰ ਬਣਾ ਦਿਆ ਥਾ, ਉਹਨੇ ਦਫ਼ਤਰ ਬਣਾਇਆ ਲੰਡਨ ਦੇ ਵਿੱਚ, ਸੱਦਿਆ ਇੱਕ, ਮੈਂ ਸਿੰਘ ਸੀਗਾ, ਇੱਕ ਸਿੰਘ ਨੂੰ ਸੱਦਿਆ, ਇੱਕ ਮੈਂ ਮੇਰੇ ਕੋਚ ਨੂੰ ਸੱਦਿਆ, ਇੱਕ ਹੋਰ ਦੋ ਤਿੰਨ ਬੰਦੇ, ਉਹਨੇ ਚਾਰ ਇੱਦਾਂ ਚਾਰ ਖਾਨੇ ਥਾਂ ਦੇ ਵਿੱਚ ਫੋਟੋ ਖਿੱਚਣ ਬਣਾਇਆ, ਤਿੰਨ ਗੋਰੀਆਂ। ਉਹ ਗੋਰੀ ਕਹਿੰਦੀ ਅੱਛਾ ਨਹੀਂ ਹੱਸਦਾ, ਉਹ ਕਹਿੰਦਾ ਮੇਰਾ ਕੋਚ ਪੰਜਾਬੀ ਲੋਕ ਵਾ, ਇਹ ਪੰਜਾਬੀ ਲੋਕ ਲੜਕੀਆਂ ਹੀ ਸਮਝਦੇ ਆ, ਹਾਸਾ ਨਹੀਂ ਆਉਂਦਾ। ਅੱਛਾ, ਪੰਜਾਬੀ ਲੋਕਾਂ ਦਾ ਸੁਭਾਅ ਆ, ਓਪਰੀਆਂ ਵੀ ਸਾਡੀਆਂ ਲੜਕੀਆਂ ਆ। ਕਿਆ ਬਾਤ ਹੈ, ਕਿਆ ਕਿਆ ਬਾਤ ਹੈ, ਮਤਲਬ ਪੰਜਾਬੀ ਲੋਕ ਜੋ ਹੈ ਉਹ ਹਰੇਕ ਔਰਤ ਕੋ ਆਪਣੀ ਬੇਟੀ ਕੇ ਸਮਾਨ ਮਾਨਤਾ ਹੈ, ਚਾਹੇ ਉਹ ਅੰਗਰੇਜ਼ ਕੀ ਬੇਟੀ ਹੋ ਜਾਂ ਹਮਾਰੀ ਬੇਟੀ ਹੋ। ਔਰ ਯਹੀ ਜੋ ਪਰੰਪਰਾ ਹੈ ਫੌਜਾ ਸਿੰਘ ਨੇ ਪੰਜਾਬ ਮੇਂ ਨਹੀਂ ਵਿਦੇਸ਼ ਕੇ ਦੇਸ਼ੋ ਮੇਂ ਵੀ ਜਾਰੀ ਰੱਖੀ। ਇੱਕ ਛੋਟਾ ਸਾ ਬ੍ਰੇਕ ਹਮ ਲੈ ਰਹੇ ਹੈ, ਬ੍ਰੇਕ ਕੇ ਬਾਅਦ ਫੌਜਾ ਸਿੰਘ ਜੀ ਕੇ ਸਾਥ ਹਮ ਖੇਤੋਂ ਕਾ ਇੱਕ ਚੱਕਰ ਕਾਟੇਂਗੇ ਔਰ ਇਨਸੇ ਬਹੁਤ ਕੁਝ ਜਾਣੇਂਗੇ, ਆਪ ਬਨੇ ਰਹੀਏ ਹਮਾਰੇ ਸਾਥ। ब्रेक के बाद आप सभी दर्शकों का एक बार फिर स्वागत है। हमारे साथ हैं फौजा दी ग्रेट फौजा सिंह जी। आपने जो देश का नाम रोशन किया है उसके लिए ईटीवी का परिवार, हम और पूरा हिंदुस्तान आपके दीवाने हैं और आपका शुक्रिया अदा करते हैं। ये जो दौड़ लगाने की बात थी, ये आपके जहन में आई कैसे कि ये वाला काम करूँ मैं? तो ये बढ़िया है क्योंकि आप तो पंजाब में सीधे साधे आपने बताया पढ़े लिखे भी नहीं थे और यहाँ से उड़ के आप वहाँ पे चले गए, जाना भी नहीं चाहते थे, तो कैसे दिमाग में आया कि ये काम मुझे करना चाहिए? हमको खुदा ने बचाना सी। पहला मैं तो हर को लैक्चर ही ये करदा, मेरी ये दौड़ने वाली सेहत वा, दौड़ने वाली तरक्की आ, पंजाब का मैं बंदा, पंजाब चो जम के गया, बुढ़ा होया गया,
ਪੰਜਾਬ ਦਾ ਸੁਖਣਾ ਮੰਤਾ ਹੂੰ ਵੀ ਪੰਜਾਬ ਰੌਲਾ ਪਿਆ ਆ, ਬਹਾਲ ਹੋ ਜਾਵੇ ਪੰਜਾਬ, ਵਧੀਆ ਵਧੀਆ ਪੰਜਾਬ ਹੋਵੇ, ਸਾਰਿਆਂ ਮੁਲਕਾਂ ਨਾਲੋਂ ਵੀ ਵਧੀਆ ਪੰਜਾਬ ਹੋਵੇ। ਇਹ ਜਾਣਨਾ ਚਾਹਤੇ ਹੈ ਹਮ ਕਿ ਅਬ ਫੌਜਾ ਸਿੰਘ ਜੋ ਹੈ ਵੋ ਬ੍ਰਿਟਿਸ਼ ਕੇ ਨਾਗਰਿਕ ਬਣ ਚੁੱਕੇ ਹੈ, ਇੰਗਲੈਂਡ ਮੈਂ ਅਬ ਬਸਤੇ ਹੈ। ਹਾਂਜੀ, ਬਾਰ ਬਾਰ ਜੋ ਭਾਰਤ ਕੀ ਮਿੱਟੀ ਹੈ ਇਹ ਖਿੱਚ ਲਾਤੀ ਹੈ। ਪੰਜਾਬ ਕੇ ਜਿਤਨੇ ਵੀ ਲੋਕ ਹੈ ਉਸਮੇ ਇੱਕ ਚੀਜ਼ ਹਮੇ ਦੇਖਣੇ ਕੋ ਮਿਲਤੀ ਹੈ, ਮਿਹਨਤੀ ਲੋਕ ਹੈ, ਲੇਕਿਨ ਅਧਿਕਤਰ ਜੋ ਲੋਕ ਹੈ ਵੋ ਪੰਜਾਬ ਛੋੜ ਕੇ ਵਿਦੇਸ਼ ਜਾਣਾ ਚਾਹਤੇ ਹੈ, ਵਿਦੇਸ਼ੋ ਮੈਂ ਆਪਣਾ ਸ਼ਰਮ ਲਗਾਤੇ ਹੈਂ, ਵਿਦੇਸ਼ ਆਗੇ ਬਢ ਰਹੇ ਹੈਂ ਔਰ ਪੰਜਾਬ ਕੇ ਕਈ ਗਾਓ ਤੱਕ ਖਾਲੀ ਹੋ ਚੁੱਕੇ ਹੈਂ। ਹਾਂ, ਉਨਕੋ ਕਿਆ ਕਹੇਂਗੇ ਆਪ? ਮੈਂ ਇਹ ਵੀ ਕਹਿੰਦਾ ਹਰ ਇੱਕ ਆਦਮੀ ਜਿਹੜਾ ਅਕਲਮੰਦ ਉਹ ਗਾਂ ਹੀ ਜਾਂਦਾ ਹੈ, ਜਿਹੜਾ ਬੇਅਕਲ ਬੰਦਾ ਉੱਥੇ ਬੈਠਾ ਰਹਿੰਦਾ ਭੁੱਖਾ ਤੇ। ਬਾਹਰ ਕੀ ਜ਼ਿੰਦਗੀ ਜੋ ਹੈ ਉਹ ਅੱਛੀ ਹੈ ਯਹਾਂ ਸੇ? ਕੈਸੇ? ਸਾਡੇ ਵਾਸਤੇ ਨਹੀਂ ਐਸੇ, ਦੇਖੋ ਜੀ ਹਾਂ, ਗੌਰਮੈਂਟ ਝੂਠ ਨਹੀਂ ਬੋਲਦਾ ਬੱਚਾ, ਹਾਂ ਕੋਈ ਵੀ, ਹਾਂ ਝੂਠ ਨਹੀਂ ਬੋਲਣਾ ਉਹਨਾਂ ਦੇ ਸਕੂਲਾਂ ਦੇ, ਹਾਂ ਅਲੱਗ ਪਾਵਾਂ ਇੱਥੇ ਵਧੀਆ ਬਣ ਜਾਇਆ ਹੁਣ ਪਾਵਾਂ, ਹਾਂ ਜਿਹੜਾ ਜਾਨਵਰ ਵੀ ਨਾ ਉੱਥੇ ਦਾ ਉੱਤਾ ਜਾਨਵਰ ਉਹ ਵੀ ਇੱਥੇ ਦੀਆਂ ਬੰਦਿਆਂ ਨਾਲ ਬੜਾ ਸੁਰਤ ਵਾਲਾ, ਕਿਸੇ ਨੂੰ ਪੈਣਾ ਨਹੀਂ, ਪਤਾ ਲੱਗਣਾ ਜਵਾਨ, ਮਤਲਬ ਇਮਾਨਦਾਰੀ ਹੈ ਵਹਾਂ ਪੇ, ਬਹੁਤ। ਹਾਂ ਹਾਂ, ਇਹ ਵਾਲੀ ਇਮਾਨਦਾਰੀ ਜੋ ਬਾਹਰ ਕੇ ਮੁਲਕੋ ਵਾਲੀ ਇੱਧਰ ਆ ਜਾਏ ਤਾਂ ਫਿਰ ਭਾਰਤ ਹਮਾਰਾ ਕੈਸਾ ਬਣ ਜਾਏ, ਪੰਜਾਬ ਕੈਸਾ ਬਣੇ? ਪੰਜਾਬ ਵਰਗਾ ਤਾਂ ਮੁਲਕ ਹੀ ਨਹੀਂ ਕੋਈ, ਹਾਂ ਛੇ ਰੁੱਤਾਂ ਦੋ ਦੋ ਮਹੀਨੇ ਦੀਆਂ, ਵਧੀਆ ਉਸਕੀ ਕਮੀ ਹੈ, ਇਸਕਾ ਮੁਲਕ ਕੋਈ ਨਹੀਂ। ਜੋ ਭਾਰਤ ਦੇਸ਼ ਹੈ ਔਰ ਜੋ ਵਿਲਾਇਤ ਜਿਸਕੋ ਹਮ ਬੋਲਤੇ ਹੈ ਵਿਦੇਸ਼ ਜੋ ਹੈ ਵਹਾਂ ਪਰ ਔਰ ਯਹਾਂ ਪਰ ਫਰਕ ਜੋ ਹੈ ਉਹ ਮਹਿਜ਼ ਇਮਾਨਦਾਰੀ ਕਾ ਹੈ, ਇਮਾਨਦਾਰੀ ਕਾ, ਹੋਰ ਕੋਈ ਫਰਕ ਨਹੀਂ। ਹਾਂ, ਕਿਉਂਕਿ ਆਪ ਸਬਸੇ ਬੜੇ ਧਾਵਕ ਹੈ ਪੂਰੀ ਦੁਨੀਆ ਮੈਂ, ਇਸਕਾ ਕੋਈ ਸਬੂਤ ਦੇਣੇ ਕੀ ਜ਼ਰੂਰਤ ਨਹੀਂ ਹੈ, ਆਪ ਸੁਪਰ ਸਟਾਰ ਹੈ ਦੁਨੀਆ ਕੇ। ਪੰਜਾਬ ਮੈਂ ਆਜ ਕੀ ਤਾਰੀਖ ਮੈਂ ਜੋ ਨਸ਼ੇ ਹੈ ਉਹਨੇ ਜੋ ਆਪਕੀ ਯੁਵਾ ਪੀੜ੍ਹੀ ਹੈ ਉਨਕੋ ਜਕੜ ਲਿਆ ਹੈ, ਅਧਿਕਤਰ ਜੋ ਬੱਚੇ ਹੈ ਨਸ਼ਾ ਕਰ ਰਹੇ ਹੈ। ਬਹੁਤ ਬੁਰੀ ਬਾਤ ਵਾ, ਇਹ ਗੱਲ ਸਾਰਿਆਂ ਨੂੰ ਪਤਾ, ਤੁਹਾਨੂੰ ਵੀ ਪਤਾ, ਮੈਂ ਭਾਵਕ ਨਾਲ ਮੈਂ ਕੋਈ ਗੱਲ ਮੂੰਹ 'ਚੋਂ ਕੱਢ ਦਿੱਤੀ ਹੈ ਨਾ, ਜਿੱਦਾਂ ਸੱਚੀ ਗੱਲ ਕਰਤੀ, ਮੈਂ ਤਾਂ ਮੈਂ ਕਿਥੋਂ ਕੋਲ ਲੈਣਾ, ਝੂਠੀ ਗੱਲ ਨਿਕਲੀ ਨਹੀਂ। ਪੰਜਾਬ ਦੀ ਤਾਂ ਹੁਣ ਜਿਹੜੀ ਹਾਲਤ ਹੈਗੀ ਆ ਪੁੱਛਣਾ, ਤਾਂ ਪੰਜਾਬ ਦੇ ਕਿੱਦਾਂ ਦੇ ਪਲੇਅਰ ਰੱਦੀ ਇੱਕ ਹੋ ਗਏ, ਪੰਜਾਬ ਦਾ ਤਾਂ ਜਿੱਦਾਂ ਦਾ ਪੰਜਾਬ ਮੁਲਕ ਵਾ, ਜਿੱਦਾਂ ਦੀਆਂ ਮੈਂ ਸਿਫਤਾਂ ਕਰਦਾ, ਕਿਤੇ ਰੱਬ ਭਲਾ ਕਰੂਗਾ, ਇਹ ਤਾਂ ਗੱਲ ਬਿਲਕੁਲ ਤੁਸੀਂ ਸੱਚੀ ਕਰਦੇ ਹਾਂ, ਪਰ ਮੈਂ ਡਟ ਕੇ ਸੱਚੀ ਗੱਲ ਨਹੀਂ ਕਹਿੰਦਾ। ਕਈਆਂ ਬੰਦਿਆਂ ਦੀ ਟੰਗ ਹੁੰਦਾ, ਪਿੱਛੋਂ ਟੰਗ ਚੱਲਦਾ ਆ ਸਾਡੀ ਕੌਮ ਦਾ, ਹੁਣ ਤਾਂ ਫੌਜਾ ਸਿੰਘ ਜੋ ਹੈ ਨਾ ਉਹ ਹਮੇਸ਼ਾ ਦਿਲ ਕੀ ਬਾਤ ਕਹਿੰਦੇ ਹੈ, ਔਰ ਜੋ ਦਿਲ ਕੀ ਬਾਤ ਨਿਕਲਤੀ ਹੈ ਉਹ ਜੋ ਛੋਟੇ ਬੱਚੇ ਹੈ ਜੋ ਹਮਾਰੀ ਨਈ ਪਨੀਰੀ ਹੈ ਉਸਕੋ ਹਮਨੇ ਨਿਕਾਲਣਾ ਹੈ ਨਸ਼ੇ ਸੇ, ਤੋ ਆਪਕਾ ਸੰਦੇਸ਼ ਬਹੁਤ ਜ਼ਰੂਰੀ ਹੈ। ਹਮ ਤਾਂ ਇਹ ਕਹਿੰਦੇ ਹਾਂ ਇਹ ਨਸ਼ਾ ਅਰਗਾ ਇੰਨੀ ਇਲ ਅਤੇ ਪੰਜਾਬ ਜਾਣੀ ਇਹਨੂੰ ਉਜਾੜ ਦਿੱਤਾ, ਪੰਜਾਬ ਨਸ਼ੇ ਨੇ ਉਜਾੜਿਆ, ਹੋਰ ਕਿਸੇ ਚੀਜ਼ ਨੇ ਉਜਾੜਿਆ। ਇੱਕ ਛੋਟਾ ਸਾ ਹਮ ਕਮਰਸ਼ੀਅਲ ਬ੍ਰੇਕ ਲੈ ਰਹੇ ਹੈ, ਬ੍ਰੇਕ ਕੇ ਬਾਅਦ ਫੌਜਾ ਸਿੰਘ ਜੀ ਕੇ ਸਾਥ ਹਮਾਰੀ ਇਹ ਬਾਤਚੀਤ ਜਾਰੀ ਰਹੇਗੀ, ਇਸ ਲਈ ਆਪ ਕਹੀਂ ਮਤ ਜਾਈਏ, ਬਣੇ ਰਹੇ ਹਮਾਰੇ ਸਾਥ। ब्रेक के बाद आप सबका स्वागत है, मेरे साथ हैं फौजा सिंह जी। फौजा सिंह जी, भारत से आप पहुंच गए सीधा लंदन, लंदन में आपने नाम अपना भी किया और अब तो आप क्योंकि ब्रिटिश के नागरिक हैं लंदन में रहते हैं उस देश का भी नाम किया। कौन कौन से देश हैं जहां पर आपने अपने जौहर दिखाए? मैं हांगकॉन्ग, अमरीका, जर्मन, ऑस्ट्रेलिया, ਮੁਰਸ਼ਦ, ਹੋਰ ਵੀ ਸਿੰਗਾਪੁਰ, ਹੋਰ ਵੀ ਮੁਲਕ, ਮੈਨੂੰ ਚੇਤਾ ਨਹੀਂ ਰਹਿੰਦਾ। ਜਿਹੜੇ ਠੰਡ ਹੋ ਜਾਂਦੀ ਆ ਇੰਗਲੈਂਡ ਦੇ ਵਿੱਚ, ਫਿਰ ਗਰਮ ਮੁਲਕ ਸੱਦਣ ਲੱਗ ਪੈਂਦੇ ਆ, ਉਹਨਾਂ ਨੂੰ ਪਤਾ, ਫਿਰ ਅਸੀਂ ਗਰਮ ਮੁਲਕਾਂ ਜਹਾਜ਼ ਰਾਹ ਚੱਲ ਜਾਂਦੇ ਹਾਂ। ਬਹੁਤ ਦੇਸ਼, ਇੱਕ ਦੇਸ਼ ਨਹੀਂ, ਉਹ ਜਿੱਥੇ ਨੰਬਰ ਲੈਂਦੇ ਆ ਸਾਰਿਆਂ ਦੇਸ਼ਾਂ ਵਾਲੇ ਆਪੋ ਆਪਣੇ ਬੰਦੇ ਆਏ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਉਹਨਾਂ ਮੁਲਕਾਂ 'ਚ। ਉਹ ਫਿਰ ਰਿਟਾਇਰ ਮੈਂ ਹਾਂਗਕਾਂਗ ਤੋਂ ਹੋਇਆ ਸੀ, 10 ਮੀਲ ਦੌੜ ਸੀ। ਜਿਹੜੇ ਹਾਂਗਕਾਂਗ ਮੈਂ ਸਰੀਰ ਮੇਰਾ ਐਨ
ਕੋਈ ਵਿਹਲਾ ਕੋਈ ਹੁੰਦਾ ਕੋਈ ਕਈ ਹੁੰਦਾ ਹਰ ਦਮ ਇੱਕੋ ਜਿਹਾ ਵਿਹਲਾ ਨਹੀਂ ਹੁੰਦਾ ਮੈਂ ਕਾਇਮ ਕੋਈ 13 ਮੀਲ ਚਲ ਗਿਆ ਕੋਈ 26 ਮੀਲ ਚਲ ਗਿਆ ਮੈਂ ਰਿਟਾਇਰ ਹੋਣਾ ਸੀ ਮੈਂ ਉਹਨੂੰ ਕੋਚ ਨੂੰ ਕਿਹਾ ਵੀ ਤੈਨੂੰ ਫਿਕਰ ਵਾ ਮੇਰਾ ਕਹਿੰਦਾ ਪਰਵਾਹ ਨਾ ਕਰ ਤੇਰੇ ਦੋ ਮੋਹਰੇ ਹੋਣਗੇ ਦੋ ਮਗਰ ਹੋਣਗੇ ਕਦੀ ਨਹੀਂ ਮੈਂ ਡਿੱਗਿਆ ਕਈ ਯਾਰ ਪੱਥਰ ਉੱਕੜ ਕੇ ਕਦੀ ਗਿਰੇ ਨਹੀਂ ਅਭੀ ਤੱਕ ਹਾਂ ਕਈ ਕੋਈ ਕਈ ਬੰਦੇ ਆ ਬਸ ਨਹੀਂ ਉਹ ਪੈਰ ਉੱਕੜ ਕੇ ਡੇ ਪੈਂਦੇ ਜੁੱਤੀ ਮੈਂ ਨਹੀਂ ਡਿੱਗਿਆ ਨਾ ਟ੍ਰੇਨਿੰਗ ਕਰਦਾ ਨਾ ਦੌੜਦਾ ਦੇਖ ਲਓ ਬੱਚਿਆਂ ਨੂੰ ਕੋਚਿਆਂ ਨੂੰ ਪੁੱਛਣਾ ਮੈਂ ਦੌੜਾ ਜਾਵਾਂ ਬੜੀ ਦੌੜ ਸੀ ਥੋੜ੍ਹੀ 10 ਮੀਲ ਬੜੀ ਸਿੱਖ ਸੰਗਤ ਹੋਰ ਮੇਰੇ ਮਗਰ ਦੌੜੀ ਬੜਾ ਖੋਰੂ ਪੈਂਦਾ ਮੈਂ ਇਹਨਾਂ ਨੂੰ ਕਿਹਾ ਮੈਂ ਸੋਚਿਆ 5 ਕੁ ਮੀਲ ਜਾਣ ਦੇ ਫਿਰ ਇਹਨਾਂ ਨੂੰ ਦੱਸੂਗਾ ਫਿਰ ਮੈਂ ਦੱਸੂਗਾ ਕੀ ਕਰਦੇ ਮੂਹਰੇ ਇੱਕ ਲਾਈਟਾਂ ਦਾ ਐਵੇਂ ਮਾੜਾ ਜਿਹਾ ਹੋਊ ਕਿਤੇ ਮੇਰਾ ਪੈਰ ਉੱਖੜਿਆ ਓਹੋ ਮੈਂ ਡਿੱਗਿਆ ਜਲੇ ਮੇਰੇ ਹੱਥ ਛਿੱਲ ਹੋ ਗਏ ਘੜੀ ਟੁੱਟ ਗਈ ਗੋਡੇ ਵੀ ਛਿੱਲ ਮੈਂ ਕਿਹਾ ਵੀ ਰੱਬ ਨੇ ਬਹਲੋੜਾ ਮਾਰਿਆ ਸਭ ਮੀਡੀਆ ਵਾਲੇ ਕੋ ਕਾਰਾਂ ਅਤੇ ਕੋ ਸਭ ਪੰਜਾਬ 'ਚੋਂ ਵੀ ਆਵੇ ਵੀ ਬੁੜੇ ਨੂੰ ਰਿਟਾਇਰ ਹੋਣਾ ਬੜਾ ਮਾੜਾ ਕੰਮ ਹੋਇਆ ਮੈਨੂੰ ਆ ਗਿਆ ਗੁਰੂ ਮਹਾਰਾਜ ਚੇਤਾ ਮੈਂ ਕਿਹਾ ਵੀ ਹੁਣ ਜਿਹੜੀ ਕੀਤੀ ਤਾਂ ਕੀਤੀ ਆ ਮੈਂ ਫਿਰ ਪਾਣੀ ਨਹੀਂ ਪੀਤਾ ਮੈਂ ਕਿਹਾ ਇਹ ਪਾਣੀ ਪੀਤਾ ਮੈਂ ਠੰਡਾ ਹੋ ਜਾਣਾ ਮੈਂ ਤੱਤੇ ਘਾਹ ਉਠਾਇਆ ਉਹਨੇ ਜਿਉਂ ਦੌੜਾ ਮੀਲ 'ਤੇ ਜਾ ਕੇ ਉਹਨੇ ਸਪਰੇਅ ਕੀਤੀ ਮੇਰੇ ਗੋਡਿਆਂ 'ਤੇ ਦਰਦ ਹਟ ਗਈ ਘੱਟ ਗਈ ਦਰਦ ਪਾਣੀ ਪੀ ਗਿਆ ਜਿਉਂ ਮੈਂ ਜ਼ੋਰ ਲਾਇਆ ਉੱਥੇ ਹੀ ਨਾ ਮੈਂ ਲੱਗਾ ਬਾਜੇ ਵੱਜਣ ਪਹਿਲਾਂ ਮਿਲ ਜਾਂਦੇ ਹਨ ਮੈਂ ਖੁਸ਼ ਹੋ ਗਿਆ ਮੈਂ ਕਿਹਾ ਅੱਜ ਤੱਕ ਖੁਸ਼ ਬਾਜੇ ਵੱਜ ਗਏ ਤਾਂ ਮਤਲਬ ਬੱਲੇ ਬੱਲੇ ਹੋ ਗਏ ਉੱਤੋਂ ਆਰਡਰ ਆ ਗਿਆ 4:30 ਮਿੰਟ ਪਰੂ ਨਾਲ ਪਹਿਲਾਂ ਆਇਆ ਓਹੋ ਮੇਰਾ ਸਭ ਕੁਛ ਭੁੱਲ ਗਿਆ ਸੱਟਾਂ ਸੁੱਟਾਂ ਭੁੱਲ ਗਈਆਂ ਮੈਂ ਖੁਸ਼ ਹੋ ਗਿਆ ਫਿਰ ਗੋਡੇ ਗਾਡੇ ਫਿਰ ਇੱਕ ਬੰਬੇ 'ਚੋਂ ਗਏ ਹੋ ਸੀ ਮੀਡੀਆ ਵਾਲੇ ਬਹੁਤ ਲੰਮੇ ਚੌੜੇ ਕੁਐਸਚਨ ਪੁੱਛੀ ਹੈ ਫਿਰ ਮੈਨੂੰ ਕਹਿੰਦੀ ਮਗਰੋਂ ਮਾਣੀ ਬਾਬਾ ਤੂੰ ਖੁਸ਼ ਬੜਾ ਤੇਰਾ ਇਕੱਲੇ ਦਾ ਹੁਣ ਸਰੂ ਕਿੱਦਾਂ ਮੈਂ ਕਿਹਾ ਹੁਣ ਤੂੰ ਮੇਰੇ ਜਿੱਤੀਆਂ ਬੁੱਢੇ ਵਾਲੇ ਦਾ ਭਰਾ ਬੜਾ ਅੱਛੀ ਹੈ ਮੈਂ ਕਿਹਾ ਤੂੰ ਪੰਜਾਬੀ ਸੀਗੀ ਪੰਜਾਬੀ ਗੱਲ ਤਾਂ ਇਹੋ ਹੀ ਆ ਵੀ ਪੰਜਾਬੀ ਬੋਲੀ ਪੰਜਾਬੀ ਬੰਦਾ ਪੰਜਾਬ ਦਾ ਮੁਲਕ ਸੋਹਣਾ ਜਿਹਾ ਲੱਗਦਾ ਹੋਇਆ ਪਹਿਲੇ ਜਬ ਆਪ ਗਾਓ ਮੇ ਰਹਤੇ ਥੇ ਕਿਉਂਕਿ ਆਪ ਪਤਲੇ ਬਹੁਤ ਹੈ ਤੋ ਲੋਕ ਆਪਕੋ ਨਾ ਡੰਡਾ ਕਹਿ ਕੇ ਵੀ ਚੜਾਤੇ ਥੇ ਕਹਿੰਦੇ ਡੰਡਾ ਹੈ ਸਹੀ ਗੱਲ ਹੈ ਹਾਂ ਸਹੀ ਗੱਲ ਹੈ ਉਹ ਡੰਡਾ ਜਿਹੜਾ ਹੈ ਉਹਨੇ ਇੰਨਾ ਜਾ ਕੇ ਝੰਡਾ ਕੱਢਿਆ ਹੁਣ ਕੀ ਕਹਿੰਦੇ ਆ ਉਹ ਏਦਾਂ ਸੀ ਦੇਖੋ ਗੱਲ ਸੀ ਮੇਰਾ ਇੱਕ ਤਾਇਆ ਪਲੇਗ 'ਚ ਮਰ ਗਿਆ ਤਾਈ ਜਾਂਦੀ ਸੀ ਹੁਣ ਲੈ ਲਿਆ 5 ਸਾਲ ਦਾ ਤੁਰਨ ਲੱਗਾ ਸੀ 5 ਸਾਲ ਦਾ ਫਿਰ ਮੈਂ 2 ਮੀਲ ਸੀ ਇੱਥੋਂ ਕਸਬਾ ਦੁਸਹਿਰਾ ਲਾਲਪੁਰ ਉਹ ਦੇਖਣ ਜਾਣ ਲੱਤਾਂ ਦੁਖਾਉਣੀਆਂ 10 ਸਾਲ ਮੈਂ 5 ਸਾਲ ਦਾ ਤੁਰਨ ਲੱਗਾ 10 ਸਾਲ ਤਾਂ ਸੁਰਤ ਸੰਭਾਲੀ ਸੀ ਤੁਰਨ ਲੱਗਾ ਹੈਗਾ ਖਰੇ ਉਹ ਹੀ ਘਾਟਾ ਪੂਰਾ ਹੁੰਦਾ ਉਹਨੂੰ ਆਦਮੀ ਨੂੰ ਜਿਹਨ ਮਾੜੇ ਦਿਨ ਦੇਖਿਓ ਹੁਣ ਉਹ ਚੰਗੇ ਦਿਨਾਂ ਦਾ ਉਹਨੂੰ ਨਿਰਖ ਵਾ ਜਿਨ ਮਾੜੀ ਰੋਟੀ ਖਾਧੀ ਹੋਵੇ ਚੰਗੀ ਰੋਟੀ ਦੀ ਉਹਨੂੰ ਆ ਗਰੀਬੀ ਦੇਖੀ ਨਹੀਂ ਉਸਕੋ ਅਮੀਰੀ ਕਾ ਕਿਆ ਮਜ਼ਾ ਪਤਾ ਅਮੀਰੀ ਕਾ ਕਿਆ ਬਾਤ ਹੈ ਜੋ ਆਪਕਾ ਕਦ ਹੈ ਵੋ ਪੂਰੀ ਦੁਨੀਆ ਮੇ ਆਪ ਇੱਕ ਸਟਾਰ ਬਣ ਗਏ ਹੋ ਜੈਸੇ ਅਮਿਤਾਭ ਬੱਚਨ ਤੋ ਹਿੰਦੁਸਤਾਨ ਮੇ ਬਾਹਰ ਵੀ ਲੋਕ ਜਾਣਤੇ ਹੈ ਵੈਸੇ ਆਪਕਾ ਜੋ ਨਾਮ ਹੈ ਪੂਰੀ ਦੁਨੀਆ ਮੇ ਹੋ ਗਿਆ ਉਹ ਉਸਕਾ ਹੈ ਹਾਂ ਮੇਰਾ ਨਹੀਂ ਹੈ ਹਾਂ ਉਹ ਖੁਦਾ ਕਾ ਉੱਪਰ ਲਿਆ ਲਿਆ ਅਬ ਇਤਨਾ ਨਾਮ ਹੋਣੇ ਕੇ ਬਾਅਦ ਦੁਨੀਆ ਭਰ ਮੇ ਆਪ ਘੂਮ ਲੀਏ ਸਟਾਰ ਆਪਕੋ ਮਾਨਤੇ ਹੈ ਜਹਾਂ ਜਾਤੇ ਹੈ ਮੀਡੀਆ ਵਾਲੇ ਲੋਕ ਆਪਕੋ ਘੇਰ ਲੇਤੇ ਹੈ ਲੋਕ ਫੋਟੋ ਖਿਚਾਤੇ ਹੈ ਆਟੋਗ੍ਰਾਫ ਲੇਤੇ ਹੈ ਕੌਨ ਸੀ ਤਮੰਨਾ ਬਾਕੀ ਹੈ ਜੋ ਅਭੀ ਪੂਰੀ ਹੋਣੀ ਹੈ ਇੱਕ ਬਾਤ ਹੈ ਹਮਾਰਾ ਪੰਜਾਬ ਸੇ ਬਹੁਤ ਪਿਆਰ ਹੈ ਕਭੀ ਦੁਖੀ ਵੀ ਹੋਤੇ ਹੈ ਤੋ ਲੋਕੋਂ ਕੋ ਨਹੀਂ ਕਹਤੇ ਕਿ ਮੈਂ ਦੁਖੀ ਹੂੰ ਹੱਸਤੇ ਰਹਤੇ ਹੈ ਮੁਸਕੁਰਾਤੇ ਰਹਤੇ ਹੈ ਕਾਮ ਹੈ ਸਮਝੀਦਾ ਹੈ ਰੱਬ ਨੇ ਹਮਾਰਾ ਕਾਮ ਕੀਆ ਹੈ ਇੱਥੇ ਮਸ਼ਹੂਰ ਹੋਏ ਹੈ ਅੱਜ ਰੂਟੀਨ ਕੀ ਰਹਿੰਦਾ ਤੁਹਾਡਾ ਮੈਨੂੰ ਹਰ ਕੋਈ ਕਹਿੰਦਾ ਅੰਮ੍ਰਿਤ ਨੇ ਛਕਿਆ ਮੈਂ ਕਿਹਾ ਵੀ ਮੈਨੂੰ ਰੋਜ਼ ਕਿਤੇ ਜਾਣਾ ਪੈਂਦਾ ਇਹਨਾਂ ਇੱਕ ਹੀ ਅੰਮ੍ਰਿਤ ਛੱਕ ਕੇ ਤਾਂ ਪਰਵਾਹ ਨਹੀਂ ਮੰਨਦੇ ਮੈਂ ਐਵੇਂ ਉਸ ਦੇਣਦਾਰ ਹੋ ਜੋ ਕੰਮ ਕਰ ਨਹੀਂ ਸਕਦੇ ਉਸਕੀ ਕਸਮ ਵੀ ਨਹੀਂ ਖਾਂਦੇ ਹਰ ਕਮੀਟ ਬ੍ਰਿਡਾਂ 'ਚ ਵੀ ਬਾਹਰਲਿਆਂ ਮੁਲਕਾਂ 'ਚ ਹੈਗੇ ਨੇ ਭਾਂਡਿਆਂ 'ਚ ਵੀ ਮੀਟ ਇੱਕ ਆਪਣਾ ਦੇਖਣਾ ਇੰਨਾ ਗੱਲ ਹੈ ਜ਼ੁਲਮ ਨਾ ਕਰੋ ਮਦਦ ਕਰੋ ਸਭ ਕੁਛ ਹੀ ਅੰਮ੍ਰਿਤ ਨਾਲੋਂ ਵੀ ਚੰਗਾ ਹੈਗੀ ਨਹੀਂ ਬਹੁਤ ਲੋਕ ਕਹਿੰਦੇ ਅਬ ਹਮ ਇਹ ਪੁੱਛ ਰਹੇ ਥੇ ਆਪਸੇ ਕਿ ਦਿਲ ਮੇ ਕੋਈ ਐਸੀ ਤਮੰਨਾ ਹੈ
जो आप चाहते हैं कि मेरी अखीरली तमन्ना आप पूरी हो गई अपने देश में। ये बंदे की खुशी होंगी किसी पैसा ना होंगी किसी औलाद ना होंगी किसी तीमिया ना होंगी किसी कोई खुशी आपकी किस्में होती है अलग अलग आपकी तो हम अपना देश ना आई हुई है मतलब यहाँ पे आके सबसे ज्यादा खुश है। बस आ गए तो हम भी यही चाहते हैं इसी मिट्टी से आप आए हैं और पूरा जो देश है उसका नाम आपने पूरी दुनिया में रोशन किया है। आपने हमारे साथ बातचीत की आपका बहुत बहुत शुक्रिया और ईटीवी जो परिवार है उसकी तरफ से भी आपको शुभकामनाएं। आपने इस खास विशेष शख्सियत को आज हमारी खास कार्यक्रम में देखा और आप अगर हमारे दर्शकों को कुछ कहना चाहते हो जो बच्चे हाँ, इस प्रोग्राम को देख रहे हैं उनको कोई संदेश देना चाहते हो। एक बात अखीर करता हूँ ये हाँ, भी नहीं मैं बड़ा राजा आया ये भी ना सोचो भी ये बड़ा अमीर वा ओ खुदा की मेहरबानी है ए तो अमीरी होर कितों मिलनी है सारी दुनिया से जान दे ए तो बड़ी अमीरी क्या बात क्या बात क्या बात बहुत एक ये भी गल है मेरे अंदर मेरे लीले भी आए देखियो रोज आ भी मैं पंजाबी ड्रेस पा के ना मैं फिर अफसोस कर दे पाइया नहीं मिलता कोई टर नहीं सादा बन के पाइया नहीं मिलता अपने पिंड मिलता क्या बात जिसकी वाली फोटो क्या बात है। फौजा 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 सिंह का जो नाम है ना वही हमें इम्प्रेस करता है। ये फौजी वो हैं जिन्होंने हमारा नाम देश में विदेश में हर जगह मशहूर किया है। आपने हमारे साथ बातचीत की आपका बहुत बहुत शुक्रिया और हमारी शुभकामनाएं आपके साथ हैं। ये थे फौजा सिंह द ग्रेट। आप कहीं मत जाइए बने रहिए ईटीवी के साथ खबरों का सिलसिला बदस्तूर जारी है।